ਬਣਾ ਦਈਏ ਕਹਿਣ ਦਿਆ ਸੀ। ਪਾਸ ਹੋ ਗਿਆ ਮੱਛਲੀ ਵਾਲੀ ਲਾ ਤੂੰ ਕਰਦੀ ਬੰਦੇ ਸਾਰੇ ਪਾਸ ਹੋ ਜਾਣ ਮਰੋਜਾ ਵੀਰਾ ਇਹ ਅੱਗੋਂ ਅੱਲਾ ਅੱਲਾ ਹੀ ਕਰੂੰਗਾ ਐਨੇ ਗੱਲ ਕੀਤੀ ਮਾਮਾ ਹੁਣ ਦੱਸਦੀ ਫਿਰ ਤੂੰ ਅਜੇ ਤੋਤੀ ਵੀ ਕਟਾ ਲਾ ਭੀੜ ਪਤਾ ਕਿੰਨੀ ਹੋਣੀ ਹੈ ਨਹੀਂ ਗੋਡਿਆ ਬੰਦਾ ਕੋਈ ਅਸੀਂ ਬਸ ਘਬਰਾਏ ਨਹੀਂ ਲੱਭਾ ਘਰ ਦੇ ਟਾਈਮ ਦਾ ਹੈ ਇਹ ਦਸੇ ਜਾਣੇ ਮੈਨੂੰ ਕੱਢ ਕੇ ਦੇਖਿਓ ਪਾਣੀ ਜਾਈਦਾ ਮੂੰਹ ਚਿੱਟਾ ਹੋ ਗਿਆ ਮੇਰਾ ਮੇਰੀ ਬੋਤਲ ਬਾਹਰ ਮੈਂ ਦਵਾ ਪੁੱਛ ਕੇ ਆ ਗਿਆ ਨਾ ਉਹਨੇ ਦੱਸਿਆ ਅੱਛਾ ਮੈਂ ਉੱਥੇ ਲੈ ਗਿਆ ਨਾ ਉਹਨੂੰ ਬੋਲਿਆ ਕਿ ਗਾੜੀ ਨਹੀਂ ਗਾ ਮੈਂ ਕਿਹਾ ਅੱਛਾ ਅੱਜ ਮੈਂ ਵਾਪਸ ਗੱਡੀ ਲਾ ਕੇ ਲੈ ਗਿਆ ਮੈਂ ਕਿਹਾ ਮੈਂ ਨਰਵਸ ਹੋ ਗਿਆ ਮੈਨੂੰ ਗੱਡੀ ਚਲਾ ਮੈਨੂੰ ਦੇਰ ਹੋ ਗਈ ਮੇਰਾ ਫੀਚਰ ਦਾ ਹਿਸਾਬ ਹੈ ਉਹ ਉੱਥੋਂ ਲਾ ਕੇ ਸਹੀ ਗੱਲ ਇਹ ਮਾਮਲਾ ਠੀਕ ਸ਼ੀਸ਼ੇ ਵਾਲੇ ਮੇਰੇ ਵੀ ਕਰਾ ਨਹੀਂ ਲੱਗੇ ਸੀ ਲੈ ਗਿਆ ਭਾਈ ਮੈਂ ਗਿਆ ਪਹਿਲੀ ਦਾ ਭਾਈ ਇੱਥੇ ਵੀ